चलो Jangan ada kan? Masa aku ini yang naik pernah mana aja pamit udah tinggi.
ਉਹ ਪੀਸ ਕਿਤੇ ਜੋ ਨਾ ਉਹ ਲੈਣ ਆਏ ਜਿਹੜਾ ਮਰਜ਼ੀ ਲਾ ਜਾਓ ਪੀਸ ਭਈਆ ਬੁੱਢੀ ਭਈਆ ਨੇ ਇਹਨਾਂ ਨੂੰ ਚਾਹੀਦਾ ਵਧੀਆ ਹੈ ਇਹਨਾਂ ਕਿਹੜਾ ਕੁਝ ਮਾਰਨਾ ਲਾਇਆ ਤਾਂ ਸਾਡੇ ਕੰਮ ਲਾਲ ਕੋਟਨ ਕਾ ਜੀ ਬੜਾ ਸੋਹਣਾ ਟਿਕਲਾ ਹੈ छोटा ग्लास होना छोटा ग्लास कोई जा दे दे बनवा देना मैं ग्लास ही इधर टॉप पे डाला शूटिंग कर रहे मैं चला बगैर
ਤਾਜੀ ਅਲਫੀ ਮਾਮਲਾ ਆਪੇ ਜਿਹੜੇ ਭੇੜਨਾ ਸਾਡੇ ਕੋਲ ਤਾਂ ਹੱਥ ਵਾਲਾ